ਤਾਂ ਪਹਿਲੀ ਗੱਲ ਤਾਂ ਅੱਜ ਮੇਰੇ ਮੋਹਾਲੀ ਹਲਕੇ ਦੇ ਵਾਸੀਆਂ ਨੂੰ ਬਹੁਤ ਖੁਸ਼ੀ ਹੈ ਕਿ ਵੀ ਅੱਜ ਮੋਹਾਲੀ ਦਾ ਜਿਹੜਾ ਡਿਵੈਲਪਮੈਂਟ ਬਲਾਕ ਹੈ ਉਹ ਸੈਪਰੇਟ ਬਲਾਕ ਬਣ ਗਿਆ ਹੈ ਜੀ। ਦੂਜੀ ਗੱਲ ਇਹ ਸੀਗੇ ਮੇਰਾ ਲੇਬਰ ਡਿਪਾਰਟਮੈਂਟ ਹੈਗਾ ਉਹ ਜਿਹੜਾ EWS ਦੁਕਾਨ ਸੀਗੇ ਪੰਜਾਬ ਦੇ ਵਿੱਚ ਸਾਰੇ ਜਿੱਥੇ ਪਟਿਆਲੇ ਆ ਤਾਂ ਉਹਦੇ ਬਾਰੇ ਇੱਕ ਪੋਲਿਸੀ ਬਣਾਤੀ ਹੈ ਕਿ ਉਹਦਾ ਅੱਜ ਅਪਰੂਵਲ ਹੋ ਗਈ ਹੈ ਏਜੰਡਾ ਅਪਰੂਵ ਕਰਤਾ ਹੈਗਾ ਕਿ ਉਹਨਾਂ ਦਾ DC ਦੇ ਲੈਵਲ 'ਤੇ ਕਮੇਟੀ ਬਣ ਕੇ ਨਾਲ ਇਸ ਕੰਸਰਨਡ MLA ਜਾਂ ਉੱਥੋਂ ਦੇ ਜਿਹੜੇ ਦੋ ਤਿੰਨ ਮੈਂਬਰੀ ਕਮੇਟੀ ਬਣੇਗੀ ਜਿਹੜੀ ਪ੍ਰੈਸ ਕਰਕੇ ਉਹਨਾਂ ਨੂੰ ਮਾਲਕੀਅਤ ਦੇ ਹੱਕ ਦੇਵੇਗੀ। ਇਹ ਮੇਰੇ ਦੋ ਮੇਨ ਸੀਗੇ, ਬਾਕੀ ਸਾਰੇ ਏਜੰਡੇ ਕਾਮਨ ਮੋਹਾਲੀ ਨੂੰ ਸੁਗਾਤ ਵੀ ਮਿਲੀ ਹੈ। ਪਲਾਸ਼ਕਾ ਯੂਨੀਵਰਸਿਟੀ ਜਿਹੜੀ ਹੈ ਹੁਣ ਮੋਹਾਲੀ ITC ਦੇ ਨਜ਼ਰ ਹਾਂ ਬਿਲਕੁਲ ਉਹਦਾ ਵੀ ਅਸੀਂ ਅੱਜ ਅਪਰੂਵ ਕਰਤਾ ਹੈਗਾ। ਮੋਹਾਲੀ ਵਾਸਤੇ ਤਾਂ ਸਾਡੇ CM ਸਾਹਿਬ ਬਹੁਤ ਦਿਆਲ ਨੇ ਔਰ ਮੋਹਾਲੀ ਦਾ ਕਦੋਂ ਕੋਈ ਡਿਵੈਲਪਮੈਂਟ ਦਾ ਮੁੱਦਾ ਹੁੰਦਾ, ਇੰਡਸਟਰੀ ਦਾ ਮੁੱਦਾ ਹੁੰਦਾ, ਉਹ ਤਾਂ ਬੜੇ ਧਿਆਨ ਨਾਲ ਕਰਦੇ ਹਾਂ। ਹਾਂਜੀ ਨਹੀਂ ਨਹੀਂ ਉਹ ਦੇਖੋ ਇੱਦਾਂ ਹੈਗੀ, ਉਹ ਸਾਰੇ ਜਿਹੜੇ ਮੁੱਦੇ ਨੇ ਉਹ ਆਪੋ ਆਪਣੇ ਡਿਪਾਰਟਮੈਂਟ ਨਾਲ ਕੰਸਰਨ ਹੁੰਦੇ, ਲੇਕਿਨ ਅੱਜ ਡਾਕਟਰਾਂ ਦੀ ਪ੍ਰਮੋਸ਼ਨ ਵੀ ਜ਼ਰੂਰੀ ਸੀਗੀ। ਹਰ ਚੀਜ਼ ਜਿਹੜੀ A to Z ਜਿਹੜੇ ਡਿਪਾਰਟਮੈਂਟ ਦੇ ਸੀਗੇ ਉਹ ਸਾਰੇ ਬੜੇ ਡਿਸਕਸ ਹੋਈ ਆ। ਮੈਂ ਉਹ ਗੱਲ ਕਰ ਰਿਹਾ ਕਰਮਚਾਰੀਆਂ ਨੂੰ